ਯਾਰੋ ਜਾਣਾ ਬੈਲੀ ਨੇ, ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ, ਪਰ ਲੋਇਆ ਜਾਂਦੀ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ। ਥਾਣੇ ਵਾਲੇ ਮਾਰਨ ਅੱਖੀਆਂ ਮੈਂ ਨੈਣੀ ਕੀ ਜਾਣਾ, ਜਦ ਮੈਂ ਹੋ ਗਈ ਸਮਝਣ ਜੋਗੀ ਉਦੋਂ ਬਦਲ ਗਿਆ ਖਾਣਾ। ਜਾਂਦੇ ਨੌਕਰ ਦਾ ਕੁੜਤਾ ਕਾੜ ਦੇ ਨਾਮ, ਜਾਂਦੇ ਨੌਕਰ ਦਾ ਕੜੀ ਨੱਤਰਾਂ ਦੀ ਵੈਰੀਆਂ ਦਾ ਸਾਲ ਆ ਗਿਆ, ਹੱਟ ਪਿੱਛੇ ਹੱਟ ਧਾਲੀ ਆਲ ਆ ਗਿਆ। ਪਹਿਲਾਂ ਲਾ ਲਓ ਫਿਰ ਪੁੱਟ ਲਓ। ਅਰੇ ਯਾਰ ਗੱਡੀ ਖਰਾਬ ਕਰਤੀ। ਹੈਲੋ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਹਰਪਾਲ ਧਾਲੀਵਾਲ, ਅਤੇ ਅੱਜ ਫਿਰ ਰੇਡੀ ਸ਼ੇਡੀ ਹੋ ਕੇ ਅਨਦਰ ਵਿਆਹ 'ਤੇ। ਅੱਜ ਯਾਰ ਅਸੀਂ ਫੋਰਮਲ ਕੱਪੜੇ ਨਹੀਂ ਪਾਏ ਯਾਰ, ਥੱਕ ਗਿਆ ਮੈਂ। ਤੁਹਾਨੂੰ ਮੇਰੀ ਆਵਾਜ਼ ਤੋਂ ਵੀ ਪਤਾ ਲੱਗਣ ਡਿਆ ਹੋਣਾ ਵਾ, ਪਿਛਲੇ 10 ਦਿਨ ਹੋ ਗਏ ਹੁਣ ਮੇਰੇ ਖਿਆਲ ਨਾਲ ਲਗਾਤਾਰ ਵਿਆਹ ਵੈਂਦਿਆਂ ਨੂੰ। ਅੰਮ੍ਰਿਤਸਰ ਤੋਂ ਚਾਲੂ ਕੀਤਾ ਸੀ, ਹਜੇ ਤੱਕ ਵਿਆਹ ਨਹੀਂ ਮੁੱਕਣ ਡੇ, ਅਤੇ ਹਜੇ ਕੱਲ੍ਹ ਫਿਰ ਜਾਣਾ ਵਾ, ਅਤੇ ਬਹੁਤੀਆਂ ਗੱਲਾਂ ਨਹੀਂ ਕਰਦੇ। ਅੱਜ ਮੈਂ ਮੁੱਲ ਨੂੰ ਆਖਿਆ ਪੈਂਟ ਸ਼ਰਟ 'ਚ ਜਾਂਦੇ ਹਾਂ ਭਰਾਵਾ, ਲੇਟ ਹੋ ਗਏ ਹਾਂ ਹਮੇਸ਼ਾ ਦੀ ਤਰ੍ਹਾਂ, ਅਤੇ ਪਹਿਲਾਂ ਮੁੱਲ ਨੂੰ ਪਿੱਕ ਕਰਦੇ ਹਾਂ ਫਿਰ ਸਿੱਧਾ ਵਿਆਹ 'ਤੇ ਪਹੁੰਚਦੇ ਹਾਂ। ਓਹੋ ਚਾਬੀ ਨਹੀਂ ਲੱਭਣ ਡੀ, ਚਾਬੀ ਕਿੱਥੇ ਆ? ਓਹੋ ਆ ਪਈ ਹੈ ਚਾਬੀ। ਓਕੇ ਡਾਰਲਿੰਗ, ਬਾਏ ਬਾਏ ਟਾਟਾ। ਓਹੀ ਚਸ਼ਮੇ ਨੇ ਆਪਣੇ ਕੋਲ ਦੋ ਮੁੱਲੇ ਚਸ਼ਮੇ ਦਵਾ ਯਾਰ, ਕਿਤੋਂ ਵਧੀਆ ਜੇ ਪੱਗ ਦੇ ਟਾਈਪ ਦੇ ਚਸ਼ਮੇ ਚਾਹੀਦੇ ਆ, ਹਲਕੇ ਨਹੀਂ। ਵੇਖਣ ਡੇ ਹੋ ਤੁਸੀਂ ਸਾਡੇ ਯੂਪੀ ਦਾ ਵਿਕਾਸ? ਕੁਛ ਚਰਮ ਸੀਮਾ ਤੇ ਆ। ਇੱਕ ਵੱਜ ਗਿਆ ਇੱਕ, ਕੱਲ ਮੈਂ ਇਹਨੂੰ ਆਖਿਆ, ਮੈਂ ਕਿਹਾ ਆਪਾਂ 12 ਵਜੇ ਨਾ ਪਹੁੰਚ ਜਾਂ, ਕਹਿੰਦਾ 1:30 ਵਜੇ ਪਹੁੰਚਾਂਗੇ। 1:30 ਨੇ ਵਜਾ ਹੀ ਦਿੱਤਾ, ਪਰ ਅੱਜ ਮੌਸਮ ਠੰਡਾ ਤੇ ਛੱਟਾ ਪੈ ਗਿਆ, ਗਰਮੀ ਦੇ ਕੋਟ ਪਾਏ ਫਿਰ ਬੁਲਾਣੇ ਕਿੱਥੇ ਜਾ ਰਹਾ ਥਾ। ਵਿਆਹ ਵਾਲੇ ਮੁੰਡੇ ਨੂੰ ਕਿਸੇ ਨੇ ਰੋਟੀ ਨੀ ਪੁੱਛੀ, ਸਭ ਵੈਲ ਖਤਮ ਹੋਣ ਤੇ ਵਿਆਹ ਤੋਂ ਵਾਪਸੀ ਕਿੱਥੇ ਚੱਲ ਰਹੀ ਹੈ? ਵਾਪਸੀ ਤਾਂ ਨਹੀਂ, ਘਰਦੇ ਨਹੀਂ ਜਾ ਰਹੇ, ਰੁਦਰਪੁਰ ਤੋਂ ਚੱਲਿਆ। ਗਰਮੀ ਬੜੀ ਹੋ ਗਈ, ਦਿਨਿਆਂ ਹੀ ਸੋਚਣ ਡਿਆ ਕਿ ਕੋਟ ਪੈਂਟ ਪਾ ਕੇ ਆਉਂਦੇ, ਮਜ਼ਾ ਆਉਂਦਾ, ਯੇ ਹੁੰਦਾ, ਲੇਕਿਨ ਸਹੀ ਰਹਿ ਗਿਆ ਕੰਮ, ਸ਼ਰਟਾਂ ਜੀ ਆ ਗਿਆ। ਹੁਣ ਰੁਦਰਪੁਰ ਜਾਣ ਦਾ ਪ੍ਰੋਗਰਾਮ ਹੈ ਅਤੇ ਮੂਵੀ ਵੇਖਣ ਦਾ ਪ੍ਰੋਗਰਾਮ ਹੈ, ਦੇਖਦੇ। ਅਰੇ ਸਿਰਫ ਇੰਨੀ ਗੱਲ ਬੋਲੀ ਉਹਨੇ, ਏਸੀ ਚਲਾ ਦਿਓ। ਆ ਗਿਆ ਟਾਈਮ ਯਾਰ, ਹੋਈ ਏਸੀ ਪਾਲਦਾ, ਸੀਟ ਬੈਲਟ ਇਜ਼ ਮਸਟ। ਟੀਮ ਤਿਆਰ ਹੈ, ਟੀਮ ਚੱਲੀ ਹੈ ਕਿ ਬੰਦੇ ਨੂੰ ਕੋਟ ਪੈਂਟ ਥਾ ਡਰਾਈ ਕਲੀਨ ਵਾਲਾ, ਕੋਈ ਨਾ ਕੋਈ ਨਾ ਨਾ ਸਹੀ ਹੈ, ਚਲੋ ਸਹੀ ਹੈ, ਦੇਖ ਲਓ। ਹਾਂਜੀ ਹਾਂਜੀ, ਕੋਟ ਪੈਂਟ ਨੂੰ ਥੋੜ੍ਹਾ ਜਿਹਾ ਬਾਪੂ ਕਹਿਤਾ, ਉਹਨੇ ਮਜ਼ਾ ਨਹੀਂ ਆਇਆ। ਮੈਂ ਵੇਖਿਆ ਮਾੜਾ ਜਿਹਾ ਖੋਲ੍ਹ ਕੇ, ਮਤਲਬ ਲੱਗਾ ਜਿੱਦਾਂ ਹੈ ਨਾ ਪ੍ਰੈਸਡ ਜਿਹਾ ਨੀਗਾ, ਜਿੱਦਾਂ ਪਹਿਲਾਂ ਬੜਾ ਘੈਂਟ ਸੀਗਾ। ਹੁਣ ਦੇਖਦਾ ਘਰੇ ਜਾ ਕੇ, ਥੋੜ੍ਹੀ ਨੀ ਕੀ ਕਰਦੀ ਉਹਨੇ। ਤੇ ਯਾਰ ਮੋਲੂ ਨੂੰ ਮੋਲੂ ਦੇ ਘਰੇ ਲਾਤਾ ਹੈ, ਅੱਜ ਤਾਂ ਦਿਨ ਇੰਨਾ ਜ਼ਿਆਦਾ ਬੋਰਿੰਗ ਹੋ ਗਿਆ ਨਾ, ਉੱਤੋਂ ਤਬੀਅਤ ਖਰਾਬ ਚੱਲਣ ਡੀ, ਥੱਕੇ ਪਏ ਨੇ ਦਿਨਾਂ ਦੇ, ਖੰਘ ਜ਼ੁਕਾਮ, ਤੇ ਵਿਆਹ ਤੋਂ ਵੀ ਸਾਨੂੰ ਛੇਤੀ ਆਉਣਾ ਪੈ ਗਿਆ। ਤੇ ਹੁਣ ਫਿਰ ਮੋਲੂ ਨੂੰ ਛੱਡ ਕੇ ਮੈਂ ਘਰ ਚੱਲਾਂ, ਕਰਦੇ ਰੇਡੀ ਨੇ, ਕਿਉਂਕਿ ਪ੍ਰੋਗਰਾਮ ਤੇ ਜਾਣਾ, ਫਿਰ ਭੂਆ ਘਰ ਹੀ ਜਾਣਾ ਅੱਜ, ਕਿਉਂਕਿ ਕੱਲ ਅਜੇ ਉਹਨਾਂ ਦਾ ਰਿਸੈਪਸ਼ਨ ਰਹਿ ਗਿਆ। ਤੇ ਹੁਣ ਨਿਕਲਦਾ ਮੈਂ ਇੱਥੇ, ਅੱਧੇ ਪੌਣੇ ਘੰਟੇ ਦਾ ਬੈਠਾ ਉਦੋਂ ਦਾ। ਤੇਰੀ
ਚੰਗਾ ਜੀ ਯਾਰ ਹੁਣੀ ਘਰ ਆ ਗਏ ਨੇ ਅਤੇ ਹੁਣ ਯਾਰ ਰੈਸਟ ਕਰੀਏ ਚੇਂਜ ਚੁੰਜ ਕਰਕੇ ਕਿਉਂਕਿ ਅੱਜ ਦਾ ਦਿਨ ਯਾਰ ਬਹੁਤ ਜ਼ਿਆਦਾ ਹੈਕਟਿਕ ਰਿਹਾ। ਕੱਲ੍ਹ ਫਿਰ ਸਵੇਰੇ ਜਾਣਾ ਹੈ ਅਤੇ ਸਵੇਰੇ ਮਿਲਦੇ ਹਾਂ। ਹਾਂਜੀ ਗੁੱਡ ਮੋਰਨਿੰਗ, ਅਤੇ ਫਿਰ ਰੈਡੀ ਸ਼ਡੀ ਹੋ ਕੇ ਚੱਲੇ ਹਾਂ। ਆਈ ਹੋਪ ਮਤਲਬ ਇਹ ਲਾਸਟ ਵਿਆਹ ਹੋਊਗਾ, ਹੁਣ ਵਿਆਹ ਮੇਰੇ ਨਜ਼ਰ 'ਚ 10-15 ਦਿਨ ਬਾਅਦ ਨੇ। ਹਾਂ ਜੇ ਇਨ ਬਿਟਵੀਨ ਕੋਈ ਆ ਗਿਆ ਤਾਂ ਫਿਰ ਜਾਣਾ ਪੈਣਾ, ਕੋਈ ਪਤਾ ਨਹੀਂ ਯਾਰ। ਤੁਹਾਨੂੰ ਲੱਗਦਾ ਹੋਣਾ ਕਿ ਮੈਂ ਕਿਸੇ ਵੀ ਵਿਆਹ 'ਤੇ ਚੱਲ ਜਾਣਾ, ਲੇਕਿਨ ਸਾਰੇ ਹੀ ਇੰਨੇ ਖਾਸ ਵਿਆਹ ਹੁੰਦੇ ਨੇ, ਕੀ ਦੱਸਾਂ। ਮੇਰੀ ਭੂਆ ਦੇ ਮੁੰਡੇ ਦਾ ਵਿਆਹ ਹੈ ਅਤੇ ਫਿਲਹਾਲ ਚੱਲਦੇ ਹਾਂ। ਅੱਜ ਬਹੁਤ ਜ਼ਿਆਦਾ ਧੁੱਪ ਨਿਕਲ ਆਈ ਹੈ, ਕੱਲ੍ਹ ਮੌਸਮ ਠੰਡਾ ਸੀ ਉਹਦੇ ਚੱਕਰ 'ਚ ਹੀ ਕੋਲਡ ਹੋਈ ਜਾਂਦਾ ਹੈ, ਅਤੇ ਨਿਕਲੀਏ ਫਿਲਹਾਲ, ਲੇਟ ਹੁੰਦੇ ਹਾਂ। ਉਹ ਹੋ ਗਿਆ ਮੱਝ ਨੇ ਡੇਂਗਤਾ, ਉਹ ਹੋ ਗਿਆ ਕੀ ਕਹਿੰਦੇ ਨੇ ਸ਼ਗਨ ਹੋ ਗਿਆ ਸ਼ਗਨ ਹੈ ਬੇਬੀ। ਮੱਝ ਡੇਂਗਦੀ ਹੈ ਜਦੋਂ ਘਰੋਂ ਜਾਈਦਾ ਅਤੇ ਲੱਕੀ ਮੰਨਿਆ ਜਾਂਦਾ ਹੈ, ਗਾਂ ਡੇਂਗ ਗਈ ਹੈ ਤੇ ਗਾਂ ਦਾ ਤੇ ਹੋਰ ਲੱਕੀ ਹੋ ਗਿਆ ਫਿਰ। ਚਲੋ ਸਭ ਤੋਂ ਵਧੀਆ ਸਾਡੀ ਗੱਡੀ ਦੇ ਕੇ ਨਾਰਾ ਹੁੰਦੀਆਂ ਨੇ ਹੈਗ ਠੋਰ ਗੱਡੀ ਦੇ ਕੇ ਹੁੰਡਾ ਕਰਦਾ ਨਹੀਂ ਚੇਸ ਬਸ ਕਰੇ ਰਿਪਲੇਸ ਆ ਹਲਲੀ ਛੱਲੀ ਨਾਲੋ ਪੂਰੀ ਅੱਡ ਲਾਈਫ ਆ ਚੱਲ ਲਾਈਫ ਸਾਡੀ ਪੂਰੀ ਥੱਕ ਲਾਈਫ ਆ ਆ ਬਈ ਹੈ ਬਈ ਬਈ ਲੋਕ ਦੇ ਚੱਕਰ 'ਚ ਚਾਬੀ ਅੰਦਰ ਹੀ ਭੁੱਲ ਚੱਲਣਾ। ਟਾਈ ਬਾਂਧ ਰਹੇ ਦਿਖੇ, ਕੋਟ ਪਹਿਨੋਗੇ ਇਤਨੀ ਗਰਮੀ ਮੇਂ ਬਿਨਾਂ ਕੋਟ ਤੋਂ ਮਜ਼ਾ ਨਾ ਆਏਗਾ। ਹੋਰ ਸੁਣਾਓ ਕੀ ਹਾਲ ਹੈ ਭਾਈ? ਟੀਮ ਆ ਗਈ ਬਾਕੀ? ਬਾਕੀ ਟੀਮ ਅਭੀ ਅਭੀ ਅੰਦਰ ਗਈ ਹੈ। ਅਭੀ ਅੰਦਰ ਗਈ? ਮੇਰਾ ਤਾਂ ਚਲੋ ਟਾਈਮ ਲੱਗੇਗਾ। ਨਾ ਨਾ ਬਸ ਸਮੀ ਬਸ ਬਸ ਪਹਿਨ ਪਹਿਨ ਯਾਰ। ਕੀ ਵੇਖਣ ਦਿਆ? ਵੇਖਣਿਆ ਕਿ ਸਾਡਾ ਵੀ ਟਾਈਮ ਆਏਗਾ, ਐਵੇਂ ਫੋਟੋਆਂ ਲੱਗਣੀਆਂ। ਸਾਡਾ ਟਾਈਮ ਕਿੱਥੇ ਆਉਣ ਦਿਆ? ਏ ਹਜੇ ਤੇ ਨਹੀਂ ਹੁੰਦਾ। ਅਰੇ ਵਾਹ ਮਾਈ ਟੀਮ ਮਾਈ ਟੀਮ ਮਾਈ ਟੀਮ, ਮੈਂ ਨਾ ਰੁਕ ਰਿਹਾ। ਅਰੇ ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ। ਆ ਜਾਂਦੇ ਆ ਜਾਂਦੇ ਆ ਜਾਂਦੇ ਆ ਭਾਜੀ ਆ ਜਾਂਦੇ ਆ। ਹਾਂ ਬਾਈ ਜਾ ਜਾ ਪਕੌੜੇ ਖਾ ਰਹੇ ਪਕੌੜੇ ਕੋਈ ਰੱਖ ਲੈਣਾ ਜੀ ਦੋ ਕੁ ਰੁਪਾ ਸਹੀ ਟਾਈਮ ਤੇ ਆ ਗਿਆ ਨਹੀਂ ਚੱਲ ਸਾਡੇ ਹੌਲੀ ਹੌਲੀ ਤੈਨੂੰ ਦੂਰੋਂ ਲੱਭਣ ਡਿਆ ਕਹਿੰਦਾ ਯਾਰ ਉੱਥੇ ਹੀ ਪ੍ਰਿੰਸ ਬਾਅਦ ਚੋਂ ਇੱਕਦਮ ਕਹਿੰਦਾ ਯਾਰ ਦੇਖਣ ਡਿਆ ਤੂੰ ਟੈਂਟ 'ਚ ਰਲ ਗਿਆ ਨਾ ਅੱਜ ਦੱਸੋ ਬਾਈ ਕੇਕ ਬਾਰੇ ਕੀ ਖਿਆਲ ਨੇ ਫੁੱਲ ਤਾਂ ਖਾਣਾ ਹੀ ਆ ਲੈ ਥੋੜਾ ਥੋੜਾ ਕੋਈ ਨੀ ਚੱਲਦਾ ਲੈ ਖਾ ਲਾ ਹੁਣ ਡਰਾਤਾ ਵਿਚਾਰੇ ਨੂੰ ਵੇਖ ਲਓ ਤੁਸੀਂ ਕਿਆ ਖਾ ਲਾ ਸਵਾਦ ਹੈ ਚੱਲ ਤੂੰ ਤੇ ਖਾ ਕਿੰਨੀ ਕਮਾਈ ਹੋਈ ਏ ਅਰੇ ਚੁੱਕ ਲਾ ਹੁਣ ਚੁੱਕ ਲਾ ਹੁਣ ਆਪਣੀ ਦਸ ਮੇਰੇ ਓਏ ਹੋਰ ਵੀ ਬੜੇ ਪਾਈ ਜੇਬ ਚ ਤੂੰ ਤੇ ਮਾਰੂ ਆਇਆ ਦਿਓਰ ਜੱਟੀ ਦਾ ਹੱਥ ਪੁਰਾਣੀ ਫੜਦਾ ਨਾ ਮਾਰੀ ਦਿਓਰਾ ਪੰਡਤ ਆਪਣੇ ਕਰਦਾ ਕੱਚੀਆਂ ਕੈਲਾਂ ਨੂੰ ਕੀ ਸਪਨਾ ਦਾ ਕਰਦਾ ਵੇ ਕੱਚੀਆਂ ਕੈਲਾਂ ਨੂੰ ਕੀ ਸਪਨਾ ਦਾ ਕਰਦਾ ਵੇ ਕੱਚੀਆਂ ਕੈਲਾਂ ਨੂੰ ਥਾਣੇ ਵਾਲੇ ਮਾਰਨ ਅੱਖੀਆਂ ਮੈਂ ਨਿਆਣੀ ਕੀ ਜਾਣਾ ਜਦ ਮੈਂ ਹੋ ਗਈ ਸਮਝਣ ਜੋਗੀ ਉਦੋਂ ਬਦਲ ਗਿਆ ਖਾਣਾ ਜਾਂਦੇ ਨੌਕਰ ਦਾ ਕੁੜਤਾ ਕਾੜ ਦੇ ਨਾਮ ਜਾਂਦੇ ਨੌਕਰ ਦਾ
ਕੁੜਤਾ ਕਾੜ ਦੇ ਨਾਵਾ ਜਾਂਦੇ ਨੌਕਰੀ ਦਾ ਪਿੰਡਾਂ ਵਿੱਚੋਂ ਪਿੰਡ ਸੁਣੀਂਦਾ ਮੌਕਾ ਉਰਲੇ ਪਾਸੇ ਢਾਬ ਸੁਣੀਂਦੀ ਪਰਲੇ ਪਾਸੇ ਟੋਬਾ ਟੋਬੇ ਤੇ ਦੋ ਸਾਧੂ ਰਹਿੰਦੇ ਚੰਗੀ ਉਹਨਾਂ ਦੀ ਸੋਭਾ ਆਉਂਦੀ ਜਾਂਦੀ ਨੂੰ ਘੜਾ ਚਕਾਉਂਦੇ ਮਗਰੋਂ ਮਾਰਦੇ ਗੋਡਾ ਨੀ ਲੱਕ ਤੇਰਾ ਪਤਲਾ ਜਿਹਾ ਭਾਰ ਸਹਿਣ ਨਾ ਜੋਗਾ ਨੀ ਲੱਕ ਤੇਰਾ ਪਤਲਾ ਜਿਹਾ ਦੇ ਪੁੱਤ ਪਾਉਣ ਬੋਲੀਆਂ ਨੀ ਮੁਟਿਆਰੇ ਨੀ ਮੁਟਿਆਰੇ ਨੀ ਮੁਟਿਆਰੇ ਯਾਰੀ ਯਾਰੀ ਵਿੱਚ ਜਗਰਾਵਾਂ ਦੇ ਲੱਗਦੀ ਰੋਸ਼ਨੀ ਪਾਰੀ ਬੈਲੀਆਂ ਦਾ ਇਕੱਠ ਹੋ ਗਿਆ ਇਕੱਠ ਹੋ ਗਿਆ ਉੱਥੇ ਬੋਤਲਾਂ ਮੰਗਾ ਲਈਆਂ ਕਾਲੀ ਕਾਲੀਆਂ ਚੋਂ ਇੱਕ ਵੱਜ ਗਈ ਉਹ ਚੱਕ ਕੇ ਮਹਿਲ ਨਾਲ ਮਾਰੀ ਬੋਤਲ ਸੌਕਿਆਂ ਦਾ ਜਿਹਨੇ ਘੁੱਟਤੀ ਪੰਡੋਰੀ ਸਾਰੀ ਤਨ ਕੌਰੀ ਦੋਦਰ ਦੀ ਲੱਕ ਪਤਲਾ ਬਦਨ ਦੀ ਪਾਰੀ ਯਾਰ ਜਣ ਬੈਲੀ ਨੇ ਪੈਰ ਜੋੜ ਕੇ ਗੰਡਾਸੀ ਮਾਰੀ ਪਰ ਲੋਇਆ ਜਾਂਦੀ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ ਪਰ ਲੋਇਆ ਜਾਂਦੀ ਦੇਖੋ ਬੜੇ ਚਿਰ ਦੀ ਰਾਖੀ ਕਾਂਢਿਆ ਤੁਹਾਡੀ ਸੀਟਾਂ ਨੂੰ ਹਜੇ ਵੀ ਆਈਸਕ੍ਰੀਮ ਦਾ ਲਪੇੜ ਕੇ ਮੂੰਹ ਫਿਰ ਕਹਿੰਦੀ ਦੇ ਚਾਚਾ ਕੋ ਚਾਚਾ ਜੀ ਇੱਕ ਵਾਰੀ ਨਾ ਨਾ ਇੱਕ ਤੇ ਖਾਓਗੇ ਖਾ ਮੁੰਡੇ ਦਾ ਮਾਮਾ ਤੂੰ ਮਰ ਗਿਆ ਚੱਲਿਆ ਜਾਏ ਹੁਣ ਘਰ ਨੂੰ ਬਹੁਤ ਖਾ ਪੀ ਲਿਆ ਬਹੁਤ ਮਜ਼ੇ ਲੈ ਲਏ ਨੇ ਆਜੋ ਹਾਂਜੀ ਯਾਰੋ ਨਹੀਂ ਆ ਗਏ ਨੇ ਘਰ ਅਤੇ ਫਾਈਨਲੀ ਅੱਜ ਵਿਆਹ ਮੁੱਕ ਗਿਆ ਆਵਲਾ ਵਿਆਹ ਤਾਂ ਪਿਛਲੇ 10 ਦਿਨਾਂ ਤੋਂ ਚੱਲਣ ਡਿਆ ਸੀ ਕਿਉਂਕਿ ਵਿਚੋਲੇ ਅਸੀਂ ਸੀਗੇ ਫਾਈਨਲੀ ਸਭ ਕੁਛ ਵਧੀਆ ਹੋ ਗਿਆ ਮਜ਼ਾ ਆਇਆ ਪਰੇ ਵਿਆਹ ਦਾ ਉਮੀਦ ਕਰਦਾ ਓਨਾ ਹੀ ਮਜ਼ਾ ਤੁਹਾਨੂੰ ਵਲੋਗ 'ਚ ਆਇਆ ਹੋਊਗਾ ਹਾਂ ਥੋੜ੍ਹਾ ਕਾਟਾ ਪਿੱਟੀ ਚੱਲਦੀ ਹੈ ਵਲੋਗ 'ਚ ਹੈ ਨਾ ਮਤਲਬ ਬਿਲਕੁਲ ਪ੍ਰੋਪਰ ਨਹੀਂ ਹੁੰਦਾ ਘਰ ਦਾ ਵਿਆਹ ਯਾਰ ਹੈ ਨਾ ਅਤੇ ਇੱਧਰ ਉੱਧਰ ਜਾਣਾ ਘਰਦਿਆਂ ਨਾਲ ਮਿਲਣਾ 100 ਗੱਲਾਂ ਹੋ ਜਾਂਦੀਆਂ ਪਰ ਫਿਰ ਵੀ ਮੈਂ ਉਮੀਦ ਕਰਦਾ ਵਧੀਆ ਵਲੋਗ ਬਣਾਇਆ ਹੋਊਗਾ ਮੈਂ ਅਤੇ ਲਾਈਕ ਕਮੈਂਟ ਚੈਨਲ ਸਬਸਕ੍ਰਾਈਬ ਕਰਕੇ ਜਾਓ ਮਿਲਦੇ ਅਗਲੇ ਵਲੋਗ ਦੇ ਵਿੱਚ ਟਿਲ ਦੈਨ ਟੇਕ ਕੇਅਰ ਬਾਏ ਬਾਏ।